ਜਦੋਂ ਅਸੀਂ ਨਿੱਕੇ ਹੁੰਦੇ ਸੀ ਤਾਂ ਸਾਡਾ ਪਿੰਡ ਅੱਜ ਕੱਲ੍ਹ ਦੀਆਂ ਨਵੀਆਂ ਅਤੇ ਜਦੀਦ ਸਹੂਲਤਾਂ ਤੋਂ ਬਿਲਕੁਲ ਮਹਿਰੂਮ ਸੀ। ਲੇਕਿਨ ਸਕੂਨ ਇੰਨਾ ਸੀ ਕਿ ਜਿਵੇਂ ਜ਼ਿੰਦਗੀ ਦੀ ਹਰ ਸਹੂਲਤ ਮੁਯੱਸਰ ਹੋਵੇ। ਲੋਕ ਅਨਪੜ੍ਹ ਅਤੇ ਜਹਿਲ ਸਨ, ਪਰ ਕੋਈ ਗੈਰ ਨਹੀਂ ਸੀ, ਸਾਰੇ ਆਪਣੇ ਸੀ। ਨਾਨਕਿਆਂ ਦੇ ਪਾਸੇ ਵਾਲੇ ਸਾਰੇ ਮਾਮੇ ਮਾਸੀਆਂ ਨਾਨੇ ਅਤੇ ਨਾਨੀਆਂ ਹੁੰਦੀਆਂ ਸਨ, ਅਤੇ ਦਾਦਕਿਆਂ ਦੇ ਪਾਸੇ ਵਾਲੇ ਸਾਰੇ ਲੋਕ ਚਾਚੇ ਫੁੱਫੀਆਂ ਦਾਦੇ ਅਤੇ ਦਾਦੀਆਂ ਹੁੰਦੀਆਂ ਸਨ। ਕਾਇਨਾਤ ਦੀ ਜਿਹੜੀ ਸਭ ਤੋਂ ਕੀਮਤੀ ਸ਼ੈ ਉਸ ਜਹਾਲਤ ਦੇ ਦੌਰ ਵਿੱਚ ਮੁਯੱਸਰ ਸੀ, ਉਹ ਸੀ ਮੁਹੱਬਤ, ਪਿਆਰ, ਇੱਕ ਦੂਜੇ ਦਾ ਅਹਿਸਾਸ ਅਤੇ ਆਪਣਾਪਨ। ਫਿਰ ਜਦੋਂ ਸਾਨੂੰ ਸ਼ੌਰ ਮਿਲਿਆ ਤਾਂ ਸਾਨੂੰ ਪਤਾ ਲੱਗਿਆ ਕਿ ਉਹ ਸਾਰੇ ਸਾਡੇ ਚਾਚੇ ਮਾਮੇ ਨਹੀਂ ਸਨ, ਬਲਕਿ ਉਹ ਤਾਂ ਦੂਜੀ ਬਰਾਦਰੀਆਂ ਦੇ ਲੋਕ ਸਨ। ਸਾਡੇ ਬਜ਼ੁਰਗ ਕਿੰਨੇ ਜਹਿਲ ਅਤੇ ਵਿਹਲੇ ਹੁੰਦੇ ਸਨ, ਬਈ ਕੰਮ ਇੱਕ ਦਾ ਹੁੰਦਾ ਸੀ ਅਤੇ ਕਰਦੇ ਸਾਰੇ ਮਿਲ ਕੇ ਸਨ। ਜਿਹਦੇ ਕੋਲ ਬੈਲ ਹੁੰਦੇ ਸੀ ਉਹ ਆਪੇ ਹੀ ਆ ਕੇ ਦੂਜਿਆਂ ਦੀਆਂ ਜ਼ਮੀਨਾਂ 'ਤੇ ਹਲ ਚਲਾਉਣਾ ਸ਼ੁਰੂ ਕਰ ਦਿੰਦੇ ਸਨ। ਜਦੋਂ ਕਿਸੇ ਇੱਕ ਦੀ ਕਣਕ ਵੱਢਣੀ ਹੁੰਦੀ ਸੀ ਤਾਂ ਸਾਰੇ ਬਾਕੀ ਵੀ ਆ ਕੇ ਉਹਦੀ ਕਣਕ ਵਢਾਉਂਦੇ ਸਨ। ਮਤਲਬ ਕੰਮ ਇੱਕ ਦਾ ਹੁੰਦਾ ਸੀ ਅਤੇ ਕਰਦੇ ਸਾਰੇ ਸਨ। ਫਿਰ ਜਿਵੇਂ ਜਿਵੇਂ ਸਾਨੂੰ ਸ਼ੌਰ ਆਉਂਦਾ ਗਿਆ, ਅਸੀਂ ਇੱਕ ਦੂਜੇ ਤੋਂ ਦੂਰ ਹੁੰਦੇ ਗਏ, ਇੱਕ ਦੂਜੇ ਦੇ ਦੁੱਖ ਦਰਦ ਦਾ ਅਹਿਸਾਸ ਖਤਮ ਹੁੰਦਾ ਗਿਆ, ਆਪਸ ਵਿੱਚ ਨਫ਼ਰਤਾਂ ਵੱਧ ਗਈਆਂ। ਜਿਹੜੇ ਵਿਹੜੇ ਖੁੱਲ੍ਹੇ ਹੁੰਦੇ ਸਨ ਉਹਨਾਂ ਦੀਆਂ ਕੰਧਾਂ ਉੱਚੀਆਂ ਹੋਣਾ ਸ਼ੁਰੂ ਹੋ ਗਈਆਂ, ਕੱਚੇ ਘਰਾਂ ਦੀ ਜਗ੍ਹਾ 'ਤੇ ਪੱਕੇ ਮਕਾਨ ਬਣ ਗਏ, ਅਤੇ ਕੁਛ ਲੋਕਾਂ ਨੇ ਸ਼ਹਿਰਾਂ ਦਾ ਰੁਖ ਕੀਤਾ। ਪ੍ਰਾਈਵੇਸੀ ਦੇ ਨਾਂ 'ਤੇ ਘਰਾਂ 'ਚ ਅਲੱਹਦਾ ਅਲੱਹਦਾ ਕਮਰੇ ਬਣ ਗਏ, ਅਤੇ ਇੱਕ ਘਰ 'ਚ ਹੁੰਦਿਆਂ ਵੀ ਰਾਬਤੇ ਮੋਬਾਈਲ 'ਤੇ ਹੋਣ ਲੱਗ ਪਏ। ਮੇਰੇ ਖਿਆਲ 'ਚ 30 ਸਾਲ ਦੇ ਇਸ ਸਫ਼ਰ ਵਿੱਚ ਅਸੀਂ ਬਹੁਤ ਕੁਝ ਗਵਾ ਦਿੱਤਾ ਹੈ ਜਿਹੜਾ ਕਦੇ ਵਾਪਸ ਨਹੀਂ ਮਿਲਣਾ। ਸ਼ਾਇਰ ਆਖਦਾ ਹੈ ਕਿ ਜਿਹੜੇ ਦਿਨ ਦਾ ਸੱਜਣ ਵਰਗਾ ਪਿੰਡ ਛੱਡਿਆ ਹੈ, ਭੋਲੇ ਬਾਲੇ ਮੁੱਖ ਨਹੀਂ ਵੇਖੇ, ਵੀਰਾਂ ਵਰਗੇ ਰੁੱਖ ਨਹੀਂ ਵੇਖੇ, ਸ਼ਹਿਰ 'ਚ ਭਾਵੇਂ ਦੁੱਖ ਨਹੀਂ ਵੇਖੇ, ਉਹੋ ਜਿਹੇ ਪਰ ਸੁੱਖ ਨਹੀਂ ਵੇਖੇ ਜਿਹੜੇ ਦਿਨ ਦਾ ਮਾਹੀਏ ਵਰਗਾ ਪਿੰਡ ਛੱਡਿਆ ਹੈ। ਹਾਂ ਵਿੱਚ ਰਲਦੀ ਹਾਂ ਨਹੀਂ ਵੇਖੀ, ਸਾਂਝਾਂ ਨਹੀਂ ਸਨ ਤਾਂ ਨਹੀਂ ਵੇਖੀ, ਇੱਕ ਵੀ ਚੱਜ ਦੀ ਥਾਂ ਨਹੀਂ ਵੇਖੀ, ਮਾਵਾਂ ਵਰਗੀ ਛਾਂ ਨਹੀਂ ਵੇਖੀ ਜਿਹੜੇ ਦਿਨ ਦਾ ਢੋਲੇ ਵਰਗਾ ਪਿੰਡ ਛੱਡਿਆ ਹੈ। ਯਾਰਾਂ ਦੇ ਮੈਂ ਯਾਰ ਨਹੀਂ ਵੇਖੇ, ਲੌਂਗਾਂ ਦੇ ਲਿਸ਼ਕਾਰ ਨਹੀਂ ਵੇਖੇ, ਉਹ ਕੂੰਜਾਂ ਦੇ ਡਾਰ ਨਹੀਂ ਵੇਖੇ ਜਿਹੜੇ ਦਿਨ ਦਾ ਹੀਰੇ ਵਰਗਾ ਪਿੰਡ ਛੱਡਿਆ ਹੈ। ਸ਼ਹਿਦ ਜੇ ਨਹੀਂ ਗੰਨੇ ਵੇਖੇ, ਚੂਰੀ ਦੇ ਨਹੀਂ ਛੰਨੇ ਵੇਖੇ, ਨਾ ਉਹ ਵੱਟਾਂ ਬੰਨੇ ਵੇਖੇ, ਨਾ ਉਹ ਬੂਹੇ ਚੰਨੇ ਵੇਖੇ ਜਿਹੜੇ ਦਿਨ ਦਾ ਹੀਰੇ ਵਰਗਾ ਪਿੰਡ ਛੱਡਿਆ, ਅਤੇ ਨੇੜੇ ਤੇ ਮੈਂ ਦੂਰ ਨਹੀਂ ਵੇਖੇ, ਅੱਖਰਾਂ ਵਿੱਚ ਸਰੂਰ ਨਹੀਂ ਵੇਖੇ, ਮਿਸਰੇ ਨੂਰੋ ਨੂਰ ਨਹੀਂ ਵੇਖੇ, ਗਜ਼ਲਾਂ ਦੇ ਮੈਂ ਪੂਰ ਨਹੀਂ ਵੇਖੇ ਜਿਹੜੇ ਦਿਨ ਦਾ ਸ਼ੇਰਾਂ ਵਰਗਾ ਪਿੰਡ ਛੱਡਿਆ।